अस्सलाम वालेकुम, अपना पाकिस्तान यूट्यूब चैनल खुश आमदीद जी। दोस्तों अज असं मौजूद हाँ जी नशोरा विरका अलकासम एग्रो इंजीनियरिंग रूटावेटर जी। नवे मॉडल के दो रूटावेटर तैयार होए है, नवा गेयर सिस्टम आ गया, मल्टी स्पीड है गेयर। तुम अपनी मर्जी नाल इहनू चेंज कर सकते हो, लो कर सकते हो, हाई कर सकते हो और न्यूट्रल कर सकते हो। इधर जी 2024 मॉडल, ये भी नवा डिज़ाइन है, ये भी तब्दीलियाँ हुई ने, ये बारे भी तुम दसते हैं। भाई अमजद साहब साढ़े नाल है जी, अलकासम एग्रो के ओनर है जी, इन्होंने गल करते हैं और रूटावेटर 2024 मॉडल के बारे तुम्हें मालूम दिने। अस्सलाम वालेकुम जी। वालेकुम सलाम जी। भाई अमजद, सब तो पहला जी 2024 मॉडल रूटावेटर जोड़े तैयार हुए हैं और नवा मॉडल तुम लैके आए हो, इन्होंने बारे एक तो सू मालूम दौ और मुबारकबाद पेश करते हैं जी। एक नवी चीज़ा मुल्क लॉन्च हो रही ने, कंपीटिशन का माहौल बनता पे है, नवे तो नवे औजार जोड़े है वो देखने मिलते पे है और ये साढ़े मुल्क एग्रीकल्चर मशीनरी के भी तरक्की हो रही है माशाल्लाह। वेख के दिल खुश होंगे कि वो औजार जोड़े असं दूसरे मुल्क देखते हैं वो साढ़े मुल्क भी हूँ बनने शुरू हो गए हैं। तो रूटावेटर जी जो सब तो पहला है तैयार किया है, ये बारे दस दौ कि 2024 मॉडल जी। बहुत शुक्रिया जी। अलहमदुल्ला अलकासम इंजीनियरिंग ने दोबारा फिर कोशिश की है कि किसानों के आने वाले वक्त में होर बेहतर तरीके किसानों अच्छी सहूलत के रूटावेटर प्रोवाइड किए जान जी। इंटरनेशनल टेक्नोलॉजी जी रूटावेटर के इस्तेमाल हो रही है बाहर इंडिया के होर दूसरे मुल्कों जी, उन्होंने असी कोशिश कर रहे हैं कि पाकिस्तान भी लॉन्च करिए। मुताबिक ही इंशाल्लाह असी यह मल्टी स्पीड रोटावेटर बड़े आम चल रहे सन, हूँ बाहर लोग डिमांड भी कर रहे सन कि जी वो जो मल्टी स्पीड रोटावेटर मिल रहे हैं मार्केट के वो तुम गरारी चेंज करके तो फिर वो स्पीड चेंज कर सकते हो। सही। असी ये तो जो गेयर लाया ना जी, यह लीवर वाला लग गया है, इनू तुम एक साइड से इधर करोगे तो थोड़ा हाई हो जाएगा, अगे करोगे तो लो हो जाएगा। सही। कोई तुम्हें गरारी चेंज करने की जरूरत नहीं है, कोई तुम्हें गेयर न खोलन की जरूरत नहीं है। जिमें ट्रैक्टर का गेयर लाते हो ना जी, इस तरह ही सिर्फ तुम एक गेयर पहला ला देना या दूसरा ला लेना, ठीक हो गया। दो स्पीडा ही रूटावेटर चलेगा। अच्छा, चक्कर किन्ने दे रहे हैं जी? 230 चक्कर लो स्पीड से मिलेंगे, 270 चक्कर हाई स्पीड से मिलेंगे। इस तो अलावा असं इंशाला होर एक 3 स्पीडा वाला रूटावेटर भी बड़ी जल्दी ही लॉन्च कर रहे हैं, वो तो गेयर से 3 स्पीडा मिल जाएगी, ठीक है जी। उसकी क्वालिटी भी इंशाला बेहतरीन होएगी, इन्हों की भी क्वालिटी बेहतरीन है। वैसे सानू ज़्यादा स्पीडा की जरूरत नहीं, पर असं फिर भी कोशिश कर रहे हैं कि 3 स्पीडा तक रोटावेटर इंशाला मार्केट ऐसे साल लोगों को दईए। अच्छा, ये लो मीडियम तुसे दस्या न्यूट्रल भी हो जाता है? हाँ जी, एक जगह पर जाके न्यूट्रल हो जाएगा जी, ठीक है जी। बाकी दो जगह पर जाके हाई लो गेयर लगेगा। सही। अमजद साहब, ये दसो कि मल्टी स्पीड जरा अक्सर साढ़े दोस्तों को पता नहीं है, ये कहदे वास्ते होंदा है और इसका की फायदा है? असल सर मल्टी स्पीड रोटावेटर जरा जी वो हो रहा इस्तेमाल बहुत ज़्यादा, जिन्हें बंद को ट्रैक्टर ने बिलफर्ज कोई RPM किसी की PTO के 480 ने, किसी के 540 ने, किसी के 700 RPM ने जी। ये मल्टी स्पीड रोटावेटर आजाद होने की वजह यही सी कि तुसी अपने ट्रैक्टर के नाल RPM मैच कर लो। सही। रोटावेटर के RPM 230 तो लैके 250 तक जो RPM ने बेहतरीन होंगे ने, इस तो ज़्यादा RPM की जरूरत भी नहीं होंगी। सही। इस तो हट के हुण इत्थे साडे कोल लोगों को ट्रैक्टर सिर्फ 385 है या फीट 640 है जी जी, उहदे वास्ते मल्टी स्पीड रोटावेटर की कुछ एरिए जरूरत है, कुछ एरिए नहीं भी है, सिंगल स्पीड भी बेहतरीन ने। बाकी लोगों की डिमांड नूं देखदे होए असी मल्टी स्पीड रोटावेटर ते भी काम कीता, अगे असी गरारियां चेंज करन वाले भी लोगों दे रहे हैं, पर असी ये उत्तों भी एडवांस बना दिता अल्लाह दे फज़ल नाल कि तुसीं उत्तों ही गरारी ना खोलो, गेयर कोई ना खोलो, आराम ना तुसी अपना लीवर चेंज करो, जिहड़ी मर्जी स्पीड तुसी इस्तेमाल कर लो, हाई चलानी है लो चलानी है दोनों स्पीडां चलेगा। अमजद साहब, ये आइडिया किस तरह ज़हन च आया, किस तरह इन्हें डिवेलप किया? ये आइडिया जी असीं तां हुण साडे कोल मल्टी स्पीड रोटावेटर लोग मंगदे ने जी, आ के बाहर मुख्तलिफ कंपनियों के भी यह रूटावेटर इस तरह लीवर वाले इस्तेमाल हो रहे हैं, इंटरनेशनल लैवल से लोग रूटावेटर तैयार कर रहे हैं जी। असी जो हम लोग डिमांड कर रहे सन वो जड़े पाकिस्तान अगे बन रहे हैं उन्होंने सिर्फ और सिर्फ गरारियां ही चेंज करने अलावा कोई ऑप्शन नहीं। सही। असी उन्हों मजीद बेहतरी करने वास्ते हूँ बेटा साढ़ा माशाल्लाह इस्माइल मकैनिकल इंजीनियरिंग उन्हें की है जी UMT यूनीवर्सिटी तो, यह उन्हें प्रोजेक्ट मल्टी स्पीड रोटावेटर का उत्थे अपना यूनीवर्सिटी के दिता है कि उत्तों लीवर नाल ही गेयर ना खोलना पवे, किसानों वास्ते आसानी हो जाए, उत्तों लीवर के नाल ही जो ना जो तुम उन्होंने चेंज करके दे अपना अपना ट्रैक्टर भावें थोड़े RPM से चलाओ तो भावें ज़्यादा RPM से चलाओ, तुहानू दोवें काम दे सकदे। यानी कह सकते हैं कि एक पढ़िया लिखा डिजाइन जी, यह समझो कि तुसी एक इंजीनियर साहब का अपने जड़े साढ़े हुण फैक्ट्री के फर्स्ट इंजीनियर ने मुहम्मद इस्माइल साहब, यह उन्हों का पहला डिजाइन। अच्छी बात है जी। चलो जो साढ़े इंजीनियर है पढ़े लिखे ने वो इन चीज़ों को डिवेलप कर रहे हैं और अच्छी चीज़ा जड़िया बनाने की कोशिश कर रहे हैं। तो इधर जी अपना सादा 2024 मॉडल है,
ਇਹਦੇ ਵਿੱਚ ਕੀ ਤੁਸੀਂ ਬਿਹਤਰੀ ਕੀਤੀ ਹੈ ਬਲਾਲ ਸਾਹਿਬ? ਅਸੀਂ 2024 ਮਾਡਲ ਰੋਟਾਵੇਟਰ ਜਿਹੜਾ ਨਾ ਜੀ ਨਵਾਂ ਇਹ ਡਿਜ਼ਾਈਨ ਜਾਂ ਇਹ ਸਾਰਾ ਇਹਦਾ ਜਿਵੇਂ ਤੁਸੀਂ ਕਹਿ ਲਓ ਇਹਦਾ ਫਲੈਪਰ ਪਿੱਛੇ ਲੱਗਾ ਹੋਇਆ ਇਹ ਫੱਟਾ ਜਿਹਨੂੰ ਅਸੀਂ ਕਹਿੰਦੇ ਹਾਂ ਜੀ ਜੀ ਇਹ ਇਨਸ਼ਾਅੱਲਾ ਤੁਹਾਨੂੰ ਕਿਸੇ ਵੀ ਪਾਕਿਸਤਾਨ ਦੇ ਵਿੱਚ ਰੋਟਾਵੇਟਰ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਜ਼ਰ ਨਹੀਂ ਆਣਗੀਆਂ। ਸਹੀ, ਇਹਨੂੰ ਅਸੀਂ ਹਰ ਪਾਸਿਓਂ ਕੁਝ ਏਰੀਆ ਐਸੇ ਆਉਂਦੇ ਸਨ ਰੋਟਾਵੇਟਰ ਦੇ ਕਿ ਜਿੱਥੇ ਲੋਕ ਕਹਿੰਦੇ ਕਿ ਸਾਨੂੰ ਥੋੜ੍ਹਾ ਜਿਹਾ ਹਾਈ ਰੋਟਾਵੇਟਰ ਚਾਹੀਦਾ, ਮਜ਼ਬੂਤ ਵੀ ਹੋਵੇ, ਦੂਸਰੇ ਨੰਬਰ ਤੇ ਥੋੜ੍ਹਾ ਜਿਹਾ ਵਜ਼ਨ ਵਾਲਾ ਵੀ ਜ਼ਿਆਦਾ ਹੋਵੇ ਜੀ, ਮਿੱਟੀ ਜਿਹੜੀ ਹੈ ਜਿਵੇਂ ਦੀ ਮਰਜ਼ੀ ਹੋਵੇ ਰੋਟਾਵੇਟਰ ਬੋਲੇ ਨਾ ਫੜਕੇ ਨਾ। ਇਹ ਉਹਦੇ ਵਾਸਤੇ ਅਸੀਂ ਸਪੈਸ਼ਲ ਰੋਟਾਵੇਟਰ ਡਿਜ਼ਾਈਨ ਕੀਤਾ ਜਿਹੜੇ ਕੋਈ ਡਾਢੀ ਮਿੱਟੀ ਵਾਲੇ ਏਰੀਏ ਨੇ ਜਾਂ ਕੋਈ ਇਸ ਤਰ੍ਹਾਂ ਦੇ ਸਖਤ ਜ਼ਮੀਨ ਵਾਲੇ ਨੇ। ਇਹ ਰੋਟਾਵੇਟਰ ਦਾ ਅਸੀਂ ਨਵਾਂ ਮਾਡਲ ਹੁਣ 2024 ਵਾਸਤੇ ਲਾਂਚ ਕੀਤਾ, ਤੁਸੀਂ ਇਹਨੂੰ ਪਾਣੀ 'ਚ ਵੀ ਇਸਤੇਮਾਲ ਕਰ ਸਕਦੇ ਹੋ। ਠੀਕ ਹੈ ਜੀ, ਇਹਦਾ ਜਿਹੜਾ ਫੱਟਾ ਜੀ ਬੈਕ ਤੇ ਇਹਦੇ ਵਿੱਚ ਤੁਸੀਂ ਬੈਂਡ ਲੈ ਕੇ ਆਉਂਦੇ, ਇਹਦਾ ਇਹ ਵੀ ਫਾਇਦਾ ਹੋ ਸਕਦਾ ਹੈ ਕਿ ਜਿਹੜੀ ਮਿੱਟੀ ਵਿੱਚ ਜਾਮ ਹੁੰਦੀ ਸੀ ਅੱਗੇ, ਕਿਉਂਕਿ ਉਹਦਾ ਫੱਟਾ ਬਿਲਕੁਲ ਨਾਲ ਹੈ, ਉਹ ਮਿੱਟੀ ਜਾਮ ਨਹੀਂ ਹੋਏਗੀ, ਮਿੱਟੀ ਦੁਬਾਰਾ ਅੱਗੇ ਨਹੀਂ ਆਏਗੀ। ਲਾਲ ਸਾਹਿਬ, ਇਹਦਾ ਜਿਹੜਾ ਫੱਟਾ ਹੈ ਨਾ ਜੀ ਇਹ ਪਿਛਲਾ, ਇਹਨੂੰ ਅਸੀਂ ਡਿਜ਼ਾਈਨ ਇਹਦੀ ਬੈਂਡਿੰਗ ਦੇ ਹਿਸਾਬ ਨਾਲ ਕੀਤੀ ਹੈ ਕਿ ਇਹਦੇ 'ਚ ਮਿੱਟੀ ਖਲੋਏਗੀ ਨਹੀਂ। ਸਹੀ, ਮਿੱਟੀ ਜਿਹੜੀ ਫੱਟੇ ਦੇ ਨਾਲ ਬਾਹਰ ਨਿਕਲੇਗੀ, ਜਿਹੜੇ ਫੱਟੇ ਬਿਲਕੁਲ ਨਾਲ ਲੱਗੇ ਹੁੰਦੇ ਨੇ ਉਹ ਮਿੱਟੀ ਨੂੰ ਬਾਹਰ ਨਿਕਲ ਨਹੀਂ ਦਿੰਦੇ ਜੀ, ਉਹ ਜਦੋਂ ਮਿੱਟੀ ਬਾਹਰ ਨਹੀਂ ਨਿਕਲਦੀ ਤੇ ਰੋਟਾਵੇਟਰ ਚੋਕ ਹੋਇਆ ਰਹਿੰਦਾ ਹਰ ਟਾਈਮ। ਬਿਲਕੁਲ, ਇਹਦਾ ਫੱਟੇ ਦਾ ਜਿਹੜਾ ਬੈਂਡਿੰਗ ਹੈ ਉਹ ਸਾਰੀ ਇਸ ਤਰ੍ਹਾਂ ਕੀਤੀ ਗਈ ਹੈ ਕਿ ਬਿਲਕੁਲ ਜਿਹੜਾ ਨਾ ਜੀ ਇਹਦੇ 'ਚ ਮਿੱਟੀ ਅੰਦਰ ਖਲੋਏਗੀ ਨਹੀਂ, ਫੱਟੇ ਦੇ ਨਾਲ ਲੱਗੇਗੀ ਤੇ ਨਾਲ ਹੀ ਥੱਲੇ ਆਉਂਦੀ ਜਾਏਗੀ। ਬਿਲਕੁਲ, ਫਿਰ ਮਜ਼ੀਦ ਇਹਦੇ ਵਿੱਚ ਇਹ ਜਿਹੜਾ ਪਿੱਛੋਂ ਫੱਟਾ ਸੁਹਾਗੇ ਦਾ ਜਿਹੜਾ ਕੰਮ ਕਰਦਾ ਹੈ ਨਾ ਜੀ, ਉਹਨੂੰ ਅਸੀਂ ਮੁਕੰਮਲ 90 ਡਿਗਰੀ ਤੇ ਬੈਂਡ ਕੀਤਾ। ਸਹੀ ਹੋ ਗਿਆ, ਜਿਵੇਂ ਤੁਹਾਡਾ ਸੁਹਾਗਾ ਪਿੱਛੇ 90 ਡਿਗਰੀ ਤੇ ਚੱਲਦਾ ਹੁੰਦਾ ਨਾ ਫੱਟੇ ਨੂੰ, ਤੁਸੀਂ ਦੇਖੋ ਹੈ ਜੀ ਜੀ, ਇਹ ਬਿਲਕੁਲ 2.5 ਇੰਚ ਜਗ੍ਹਾ ਦੀ ਮੁਕੰਮਲ ਬੈਂਡ ਹੈ, ਥੱਲੋਂ ਇਹਨੂੰ ਡਬਲ ਕਰਕੇ ਇਹਦੇ ਨਾਲ ਇੱਕ ਪੀਸ ਹੋਰ ਐਕਸਟਰਾ ਲਾਇਆ ਗਿਆ। ਠੀਕ ਹੈ ਜੀ, ਤਾਂ ਕਿ ਜਿਹੜਾ ਨਾ ਇਹਦੇ ਨਾਲ ਅਗਰ ਘਸ ਜੇ ਤੁਸੀਂ ਦੁਬਾਰਾ ਚੇਂਜ ਕਰ ਲਓ ਤੁਹਾਡਾ ਫੱਟਾ ਖਰਾਬ ਨਾ ਹੋਏ। ਸਹੀ ਹੋ ਗਿਆ, ਬਾਹਰ ਵਾਲੀ ਦੋਵਾਂ ਸਾਈਡਾਂ ਤੇ ਐਕਸਟਰਾ ਜਿਹੜਾ ਲੀਕ ਤੁਹਾਡੀ ਬਣਦੀ ਉਹਦੇ ਵਾਸਤੇ ਐਕਸਟਰਾ ਇੱਕ ਫਿਟਿੰਗ ਦਿੱਤੀ ਗਈ ਹੈ, ਤੁਸੀਂ ਇਹਨੂੰ ਬੰਨਿਆਂ ਬੁੰਨਿਆਂ ਨਾਲ ਚਲਾਉਣਾ ਜਾਂ ਕੱਦੂਆਂ ਛੱਦੂਆਂ ਚਲਾਉਣਾ ਤੁਹਾਨੂੰ ਫਿਰ ਵੀ ਇਹ ਕੰਮ ਦੇਗਾ, ਯਾਨੀ ਜਿਹੜੀ ਮਿੱਟੀ ਜਾਮ ਹੁੰਦੀ ਸੀ ਉਹ ਨਹੀਂ ਹੋਏਗੀ। ਇਸ ਫੱਟੇ ਦੇ ਵਿੱਚ ਜਿਹੜਾ ਫੱਟਾ ਸਪੈਸ਼ਲ ਇਸ ਵਾਸਤੇ ਡਿਜ਼ਾਈਨ ਕੀਤਾ ਗਿਆ ਕਿ ਇਹਦੇ ਅੰਦਰ ਮਿੱਟੀ ਚੋਕ ਨਹੀਂ ਹੋਏਗੀ। ਠੀਕ ਹੈ ਜੀ, ਇਹਦੀ ਬੈਂਡਿੰਗ ਜਾਂ ਇਹਦਾ ਡਿਜ਼ਾਈਨ ਹੀ ਇਸ ਤਰ੍ਹਾਂ ਦਾ ਬਣਿਆ। ਅਕਸਰ ਮੈਂ ਦੇਖਿਆ ਕਈ ਜ਼ਿਮੀਂਦਾਰ ਜਾਂਦੇ ਸਪ੍ਰਿੰਗ ਖੋਲ ਕੇ ਰੱਖ ਦਿੰਦੇ ਸੀ, ਕਹਿੰਦੇ ਯਾਰ ਮਿੱਟੀ ਜਾਮ ਰਹਿੰਦੀ ਵਿੱਚ। ਇਸ ਫੱਟੇ ਵਾਸਤੇ, ਇਸ ਫੱਟੇ ਜਿਹੜਾ ਲੱਗ ਗਿਆ ਇਹਦੇ ਵਾਸਤੇ ਸਪ੍ਰਿੰਗ ਖੋਲਣ ਦੀ ਕੋਈ ਜ਼ਰੂਰਤ ਨਹੀਂ। ਠੀਕ ਹੋ ਗਿਆ ਜੀ, ਇਹ ਮਿੱਟੀ ਚੋਕ ਨਹੀਂ ਕਰੇਗਾ, ਤੁਹਾਡਾ ਇਹ ਸਪ੍ਰਿੰਗ ਨਾਲ ਲੱਗਾ ਰਹੇਗਾ, ਇਹ ਬਿਹਤਰੀਨ ਅੱਲਾ ਦੇ ਫਜ਼ਲ ਨਾਲ ਚੱਲੇਗਾ। ਸਹੀ ਹੋ ਗਿਆ, ਚਲੋ ਜੀ ਆਪਣਾ 2024 ਮਾਡਲ ਆਇਆ ਤੇ ਖੁਸ਼ੀ ਇਸ ਬਾਤ ਦੀ ਹੈ ਕਿ ਬਿਹਤਰੀਆਂ ਆ ਰਹੀਆਂ ਨੇ ਜੀ, ਜਿਹੜੇ ਕੋਈ ਮਸਲੇ ਮਸਾਇਲ ਪਿਛਲੀਆਂ ਚੀਜ਼ਾਂ ਦੇ ਵਿੱਚ ਨਜ਼ਰ ਆਉਂਦੇ ਨੇ ਉਹਨਾਂ ਨੂੰ ਤੁਸੀਂ ਅਗਲੇ ਸਟੈਪ ਦੇ ਵਿੱਚ ਬਿਹਤਰ ਕਰਦੇ ਜਾ ਰਹੇ ਹੋ। ਪਿਛਲੀਆਂ ਬਲਾਲ ਸਾਹਿਬ ਚੀਜ਼ਾਂ ਦੇ ਵਿੱਚ ਅੱਲਾ ਦੇ ਫਜ਼ਲ ਨਾਲ ਮਸਲੇ ਮਸਾਇਲੇ ਇਸ ਤਰ੍ਹਾਂ ਦੇ ਨਹੀਂ ਜੀ ਜੀ, ਪਰ ਅਸੀਂ ਸਿਰਫ ਔਰ ਸਿਰਫ ਜਿਵੇਂ ਦੁਨੀਆ 'ਚ ਜਦੀਦ ਟੈਕਨੋਲੋਜੀ ਅੱਗੇ ਤੋਂ ਅੱਗੇ ਆ ਰਹੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਠੀਕ ਹੈ, ਪਾਕਿਸਤਾਨ ਦੇ ਕਿਸਾਨਾਂ ਨੂੰ ਵੀ ਉਸ ਟੈਕਨੋਲੋਜੀ ਦੇ ਨਾਲ ਮੁਤਾਰਫ ਕਰਾਇਆ ਜਾਏ, ਸਹੀ, ਸਾਡੇ ਲੋਕਾਂ ਨੂੰ ਵੀ ਉਸ ਟੈਕਨੋਲੋਜੀ ਦਾ ਫਾਇਦਾ ਹੋਵੇ, ਉਹੀ ਚੀਜ਼ਾਂ ਲੋਕਾਂ ਨੂੰ ਪ੍ਰੋਵਾਈਡ ਕਰੀਏ ਜਿਹੜੀਆਂ ਕਿ ਸਾਡੇ ਪਾਕਿਸਤਾਨ 'ਚ ਅੱਗੇ ਨਹੀਂ ਹੈ। ਠੀਕ ਹੈ ਜੀ, ਮੁਖਤਲਫ ਕੰਪਨੀਆਂ ਆਪਣਾ ਆਪਣਾ ਕੰਮ ਕਰ ਰਹੀਆਂ ਨੇ ਜੀ, ਅਲ ਕਾਸਮ ਇੰਜੀਨੀਅਰਿੰਗ ਇਨਸ਼ਾਅੱਲਾ ਇੱਕ ਐਸੀ ਫਰਮ ਹੈ ਜਿਹੜੀ ਡਿਜ਼ਾਈਨ ਬਣਾਏਗੀ, ਜਿਹੜੀ ਚੀਜ਼ ਬਣਾਏਗੀ ਅੱਗੇ ਕਿਸੇ ਕੰਪਨੀ ਨੇ ਉਹ ਲਾਂਚ ਨਹੀਂ ਕੀਤੀ ਹੋਏਗੀ। ਸਹੀ ਹੋ ਗਿਆ, ਹੁਣ ਭਾਵੇਂ ਸਾਰੀਆਂ ਕੰਪਨੀਆਂ ਕੋ ਕਰਦੀਆਂ ਰਹਿਣ ਜੀ ਜੀ, ਪਰ ਇਨਸ਼ਾਅੱਲਾ ਤਾਲਾ ਇਹ ਜਿਹੜੀਆਂ ਚੀਜ਼ਾਂ ਅਸੀਂ ਤਿਆਰ ਕਰ ਰਹੇ ਹਾਂ, ਇਹ ਡਿਜ਼ਾਈਨ, ਇਹ ਸਿਸਟਮ ਜਾਂ ਇਹ ਸਾਰੀਆਂ ਚੀਜ਼ਾਂ ਕੋਈ ਹੋਰ ਕੰਪਨੀ ਮੁਤਾਰਫ ਨਹੀਂ ਕਰਦੀ। ਪਾਕਿਸਤਾਨ ਦੇ ਵਿੱਚ ਤੁਸੀਂ ਜਿਹੜਾ ਲੇਜ਼ਰ ਲੈ ਕੇ ਆਏ ਸੀ ਕਿ ਉਸ ਤੋਂ ਬਾਅਦ ਬੜਾ ਉਹ ਪਾਕਿਸਤਾਨ 'ਚ ਬਣ ਗਿਆ ਹੁਣ, ਚਲੋ ਜੀ ਅੱਛੀ ਗੱਲ ਹੈ ਨਾ ਜੀ, ਅਸੀਂ ਅਗਰ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ ਦੂਸਰੀਆਂ ਕੰਪਨੀਆਂ ਨੂੰ ਵੀ ਮੌਕਾ ਮਿਲ ਗਿਆ ਕੰਮ ਕਰਨ ਦਾ, ਕਿਸਾਨਾਂ ਦਾ ਫਾਇਦਾ ਹੋਏਗਾ, ਮਾਰਕੀਟ 'ਚ ਕੰਪੀਟੀਸ਼ਨ ਹੋਏਗਾ, ਹਰ ਬੰਦਾ ਬਿਹਤਰੀ ਦੀ ਤਰਫ ਜਾਏਗਾ। ਬਿਲਕੁਲ ਜੀ, ਅਸੀਂ ਅਗਰ ਮਿਹਨਤ ਕਰਾਂਗੇ ਤੇ ਅਸੀਂ ਵੀ ਆਪਣੇ ਮੁਲਕ ਨੂੰ ਅੱਗੇ ਲੈ ਕੇ ਜਾਵਾਂਗੇ, ਹਰ ਕੰਪਨੀ ਨੂੰ ਮਿਹਨਤ ਕਰਨੀ ਚਾਹੀਦੀ ਹੈ। ਅਮਜਦ ਸਾਹਿਬ, ਸਾਡੇ ਫਾਰਮਰ ਜਿਹੜੇ ਆ ਕਿ ਚਾਪਰ ਦੀ ਗੱਲ ਕਹਿੰਦੇ ਸੀ, ਸਾਨੂੰ ਪਾਕਿਸਤਾਨ ਦੀ ਚਾਪਰ ਨਹੀਂ ਚਾਹੀਦੀ, ਅਸੀਂ ਇੰਡੀਆ ਦੀ ਚਾਪਰ ਨੂੰ ਪਸੰਦ ਕਰ ਰਹੇ ਹਾਂ, ਹੁਣ ਜਦੋਂ ਦੀ ਪਾਕਿਸਤਾਨ 'ਚ ਬਣਨ ਡੈ ਪਈ ਹੈ, ਹੁਣ ਇੱਕ ਤੇ ਆ ਨਹੀਂ ਰਹੀ, ਦੂਸਰਾ ਨਾਂ ਵੀ ਕੋਈ ਨਹੀਂ ਲੈਂਦਾ, ਇਹ ਚਾਪਰ ਵੀ ਮਾਸ਼ਾਅੱਲਾ ਆਪਣੀ ਇੱਧਰ ਤਿਆਰ ਹੋ ਰਹੀ ਹੈ, ਅਸੀਂ ਤਾਂ ਚਾਪਰ ਵਾਸਤੇ ਆਏ ਸੀ, ਲੇਕਿਨ ਥੋੜ੍ਹਾ ਜਿਹਾ ਮੇਰੇ ਖਿਆਲ ਲੇਟ ਹੈ, ਤੇ ਚਾਪਰ ਦਾ ਕੀ ਸ਼ਡਿਊਲ ਚੱਲਦਾ ਜੀ ਅੱਜ ਕੱਲ੍ਹ? ਚਾਪਰ ਦੀ ਜੀ ਮਾਸ਼ਾਅੱਲਾ ਅਸੀਂ ਅੱਲਾ ਦੇ ਫਜ਼ਲ ਨਾਲ ਤਿਆਰੀ ਇਸ ਟਾਈਮ ਪੂਰੇ ਜ਼ੋਰ ਨਾਲ ਚੱਲ ਰਹੀ ਹੈ ਜੀ ਜੀ, ਸਾਡੀ ਕੋਸ਼ਿਸ਼ ਹੈ ਕਿ ਫਰਵਰੀ ਦੇ ਵਿੱਚ ਅਸੀਂ ਲੋਕਾਂ ਨੂੰ ਚਾਪਰ ਦੀ ਜਿਹੜੀ ਹੈ ਨਾ ਜੀ ਡਿਲੀਵਰੀ ਦੇਣੀ ਸ਼ੁਰੂ ਕਰ ਦੇਣੀ ਹੈ। ਠੀਕ ਹੈ ਜੀ, ਤੇ ਅੱਲਾ ਦਾ ਲੱਖ ਲੱਖ ਸ਼ੁਕਰ ਹੈ ਕਿ ਹੁਣ ਲੋਕ ਇੰਡੀਆ ਨੂੰ ਭੁੱਲ ਗਏ ਨੇ, ਸਹੀ, ਤੇ ਹੁਣ ਲੋਕਾਂ ਦੀ ਕੋਸ਼ਿਸ਼ ਹੈ ਕਿ ਜੀ ਅਸੀਂ ਪਾਕਿਸਤਾਨ ਤੋਂ ਅਲ ਕਾਸਮ ਇੰਜੀਨੀਅਰਿੰਗ ਵਾਲੀ ਚਾਪਰ ਸਾਨੂੰ ਮਿਲ ਜੇ, ਤੇ ਇੰਡੀਆ ਤੋਂ ਵੀ ਬੈਸਟ ਚਾਪਰ ਹੈ। ਅੱਗੇ ਇੱਕ ਜ਼ਿਮੀਂਦਾਰ ਭਾਈ ਆਇਆ ਸੀ, ਕਹਿੰਦੇ ਸੀ ਚੀਜ਼ਾਂ ਦੇਖ ਕੇ ਦਿਲ ਇੰਨਾ ਖੁਸ਼ ਹੁੰਦਾ ਹੈ, ਪੈਸੇ ਨਹੀਂ ਦਿਲ ਕਰਦਾ, ਸਾਰੀਆਂ ਚੀਜ਼ਾਂ ਇੱਥੋਂ ਲੈ ਕੇ ਜਾਈਏ, ਤੇ ਮਾਸ਼ਾਅੱਲਾ ਚੀਜ਼ ਅੱਛੀ ਮਿਆਰੀ ਔਰ ਸਾਫ਼ ਸੁਥਰੀ ਬਣਾਉਂਦੇ ਆ ਤੁਸੀਂ, ਖੂਬਸੂਰਤੀ ਵੀ ਹੈ ਔਰ ਮਿਆਰ ਵਿੱਚ ਵੀ ਤੁਸੀਂ ਕੰਮ
पराली आ गई है, कोई बुच आ गए हैं, या जिवें भी है, ये इंशाल्लाह कोई चीज़ अड़ेगी नहीं। यदा पैर भी बिल्कुल स्पैशल डिजाइन किया गया गुलाई के अंदर। यह डबल प्लेट अगे से हूँ किया जी इन्हों जी ये डबल प्लेट अभी वैल पहले भी ला रहे हैं, हर रूटावेटर डबल प्लेट ला रहे हैं। ठीक हो गया जी। ये खास करके जो मुंजी के एरिए ने ना जी, उन्होंने वास्ते इन डिजाइन किया गया कि जिन्हें मुंजी की कणक की बिजाई लोग करते हैं उत्थे जाके गीले शीले फसते हैं, या कमाद के रूटावेटर चलाते हैं, या मकई के बुचों के रूटावेटर चलाते हैं ना जी, वो खेलों खेलों से लोगों ने लाइया होंदिया ने, उन्होंने वास्ते स्किड में बड़ी स्पैशल डिजाइन किया गया। ठीक है जी। दूसरे नंबर से यह जरा साडा है ना जी रोटावेटर का फट्टा जी जी, इन असी अंदरों भी इनू गोल रेडियस के बनाया कि फाले के नाल जो रेडियस है ना जी बिल्कुल वह मैच करे, जू ही मिट्टी वो अंदर फट्टे के नाल लगेगी फाले खुद ब खुद मिट्टी कट के बाहर सुट देंगे। ठीक हो गया जी। बाकी माशाल्लाह कलर जो तो पाउडर कोटिंग होंगे है, और पाउडर कोटिंग की एक अपनी लाइफ है, और यह भी नवे लोहे से ही टिकता है, यह भी सुनया जी पाउडर कोटिंग के बारे। लोहा भी जरा अच्छा देखिए भी थोड़ा माशाल्लाह काम जबरदस्त है। और बाकी गेयर ये कड़ा जी सादा है कि मल्टी है जी? बिलाल भाई इस रोटावेटर के नाल तो मल्टी स्पीड गेयर भी मिल सकता है जी जी, सादा भी गेयर मिल सकता है, तुसी जिहड़ा तुहाडी चॉइस होवे उही मिलेगा। सही हो गया। सारे हर किस्म के रोटावेटर नाल असीं तुहानू मल्टी स्पीड गेयर भी प्रोवाइड कर सकते हैं, सिंगल स्पीड भी प्रोवाइड कर सकते हैं। ठीक हो गया जी। सारे साइज विच मिल सकदा जी? हर साइज दे विच साढ़े कोल 36 फाले तो लैके 66 फाले तक साढ़े एरिए रोटावेटर चल रहे हैं जी जी, यही असीं बना रहे हैं 66 फाले तक। ਇਹਦੇ ਵਿੱਚ ਤੁਹਾਨੂੰ ਮਲਟੀ ਸਪੀਡ ਵੀ ਮਿਲ ਜਾਏਗਾ, ਸਿੰਗਲ ਸਪੀਡ ਵੀ ਮਿਲ ਜਾਏਗਾ, ਹਰ ਕਿਸਮ ਦਾ ਰੋਟਾਵੇਟਰ ਤੁਹਾਨੂੰ ਦੱਸਿਆ। ਚੰਦੇ ਸਾਹਿਬ ਜਿਹੜੇ ਪੁਰਾਣੇ ਮਾਡਲ ਉਹ ਖਤਮ ਕਰ ਦਿੱਤੇ ਨੇ, ਹੁਣ ਇਹੀ ਚੱਲੇਗਾ? ਬਲਾਲ ਸਾਹਿਬ ਅਸਲ ਕੁਛ ਏਰੀਆਂ ਦੀ ਡਿਮਾਂਡ ਹੁੰਦੀ ਹੈ, ਕੁਛ ਏਰੀਏ 'ਚ ਸਾਡਾ ਅੱਜ ਤੋਂ ਜਿਹੜਾ 2017-18 ਮਾਡਲ ਹੈ ਲੋਕ ਅਜੇ ਵੀ ਉਹਦੀ ਡਿਮਾਂਡ ਕਰਦੇ ਨੇ ਕਿ ਸਾਨੂੰ ਉਹ ਰੋਟਾਵੇਟਰ ਭੇਜੋ। ਸਹੀ। ਇਹ ਸਾਡਾ ਜਿਹੜਾ ਏਰੀਆ ਅਸੀਂ ਆਪਣੇ ਏਰੀਏ ਵਾਸਤੇ ਆ, ਜਿਹੜਾ ਸਾਹਮਣੇ ਰੋਟਾਵੇਟਰ ਪਿਆ ਨਾ ਜੀ, ਉਹ ਮਾਡਲ ਡਿਜ਼ਾਈਨ ਕੀਤਾ, ਕਿਉਂਕਿ ਸਾਡੇ ਇੱਥੇ ਜ਼ਿਆਦਾ ਬਹੁਤ ਜ਼ਿਆਦਾ ਮੁੰਜੀ ਦੇ ਵਿੱਚ ਜਿਹੜਾ ਨਾ ਜੀ ਰੋਟਾਵੇਟਰ ਇਸਤੇਮਾਲ ਹੁੰਦਾ। ਸਹੀ ਹੋ ਗਿਆ। ਕਿਉਂਕਿ ਲੋਕ ਕੱਦੂ ਦਾ ਕੰਮ ਸਾਡੇ ਕੋਲ, ਸਾਡਾ ਮੁੰਜੀ ਦਾ ਏਰੀਆ ਸਾਰਾ ਲੋਕਾਂ ਨੇ ਕੱਦੂ ਚਲਾਉਣਾ ਹੁੰਦਾ। ਸਹੀ। ਇਹ ਰੋਟਾਵੇਟਰ ਥੋੜਾ ਵਜ਼ਨ ਦੇ ਵਿੱਚ ਹਲਕਾ ਹੈ, ਪਰ ਇਹਦੀ ਮਜ਼ਬੂਤੀ 'ਚ ਕੋਈ ਕਮੀ ਨਹੀਂ। ਠੀਕ ਹੋ ਗਿਆ ਜੀ। ਤੇ ਕੱਦੂ ਦੇ ਏਰੀਏ ਸਾਡੇ ਲੋਕ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਹਾਂਜੀ। ਇਹ ਜਿਹੜੇ ਰੋਟਾਵੇਟਰ ਥੋੜੇ ਜਿਹੇ ਇਹਨਾਂ ਨਾਲੋਂ ਵਜ਼ਨੀ ਨੇ। ਹਾਂਜੀ। ਇਹ ਜਿਹੜੇ ਰੋਟਾਵੇਟਰ ਜਿਹੜਾ ਅਸੀਂ ਹੁਣ 2024 'ਚ ਕੀਤਾ, ਜਾਂ ਜਿਹੜਾ ਅਸੀਂ 2020-21 'ਚ ਬਣਾਉਂਦੇ ਰਹੇ ਹਾਂ ਨਾ ਜੀ, ਇਹ ਥੋੜ੍ਹੇ ਜਿਹੇ ਇਹਨਾਂ ਨਾਲੋਂ ਜ਼ਰਾ ਵਜ਼ਨੀ ਨੇ ਰੋਟਾਵੇਟਰ। ਮਲਟੀ ਸਪੀਡ ਦਾ ਇੱਕ ਹੋਰ ਵੀ ਮੈਂ ਥੋੜ੍ਹਾ ਜਿਹਾ ਨਿਚੋੜ ਕੱਢਿਆ ਕਿ ਅਗਰ ਤੁਸੀਂ ਕਤਰਾਈ ਕਰਨੀ ਹੈ ਜ਼ਿਆਦਾ, ਮੁੱਢ ਵਗੈਰਾ ਗੁੱਤਣੇ ਅਤੇ ਚੱਕਰ ਵਧਾ ਕੇ ਕਰ ਲਓ, ਅਗਰ ਤੁਸੀਂ ਲੱਗ ਵਿੱਚ ਜਾਣਾ ਹੈ ਜ਼ਿਆਦਾ ਗਹਿਰਾਈ ਵਿੱਚ ਜਾਣਾ, ਫਿਰ ਚੱਕਰ ਘਟਾ ਕੇ ਤਾਂ ਕਿ ਟਰੈਕਟਰ 'ਤੇ ਲੋਡ ਘੱਟ ਹੋ ਜਾਵੇ ਔਰ ਜ਼ਮੀਨ ਤੁਹਾਡੀ ਗਹਿਰਾਈ ਤੱਕ ਤਿਆਰ ਹੋ ਜਾਵੇ, ਇਹਦਾ ਇਹ ਵੀ ਇੱਕ ਫਾਇਦਾ ਜ਼ਿਮੀਂਦਾਰ। ਮਲਟੀ ਸਪੀਡ ਰੋਟਾਵੇਟਰ ਜਿਹੜਾ ਨਾ ਜੀ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਉਹ ਵੀ ਕਿਸੇ ਹੱਦ ਤੱਕ ਠੀਕ ਹੈ ਜੀ। ਬਹਰਹਾਲ ਜਿਹੜੇ ਸਾਡੇ ਰੋਟਾਵੇਟਰ ਭਾਵੇਂ ਸਿੰਗਲ ਸਪੀਡ ਵੀ ਬਣੇ ਹੋਏ ਨੇ ਨਾ ਜੀ, ਉਹ ਵੀ ਤੁਹਾਡੇ ਟਰੈਕਟਰ ਦੀ ਪਰਫਾਰਮੈਂਸ ਦੇ ਮੁਤਾਬਕ, ਰੋਟਾਵੇਟਰ ਆਪਣੀ ਪਰਫਾਰਮੈਂਸ ਬਿਲਕੁਲ ਬਿਹਤਰੀਨ ਦੇਗਾ, ਚਾਹੇ ਤੁਸੀਂ ਉਹਦੇ ਨਾਲ ਬੁੱਚ ਕੁਤਰੋ, ਚਾਹੇ ਤੁਸੀਂ ਉਹਦੇ ਨਾਲ ਉਂਝ ਦਾ ਲੋ ਉਹਨੂੰ ਸਪੀਡ ਚਲਾ ਲਓ, ਚਾਹੇ ਹਾਈ ਸਪੀਡ ਚਲਾ ਲਓ, ਜਿੰਨੀ ਟਰੈਕਟਰ ਦੀ ਮੈਕਸੀਮਮ PTO RPM ਦੀ ਜਿਹੜੀ ਉਹਦੀ ਟਾਰਕ ਰੇਟ ਹੈ ਨਾ ਜੀ, ਉਹਦੇ ਉੱਤੇ ਸਾਡੇ ਰੋਟਾਵੇਟਰ, ਚਾਹੇ ਸਿੰਗਲ ਸਪੀਡ ਲੈ ਲਓ ਚਾਹੇ ਮਲਟੀ ਸਪੀਡ ਲੈ ਲਓ, ਉਹਦੀ ਕਾਰਕਰਦਗੀ ਦੇ ਅੰਦਰ ਕੋਈ ਫਰਕ ਨਹੀਂ ਪਏਗਾ। ਅੱਛਾ ਜੀ ਸਾਹਿਬ, ਇਹਦੀ ਲਾਈਫ ਜ਼ਿਆਦਾ ਦੇਰ ਤੱਕ ਚਲਾਉਣ ਵਾਸਤੇ ਰੋਟਾਵੇਟਰ 'ਚ ਫਾਰਮਰ ਨੂੰ ਕੀ ਕਰਨਾ ਚਾਹੀਦਾ, ਕੀ ਹਦਾਇਆ? ਅਸੀਂ ਨਾ ਜੀ ਰੋਟਾਵੇਟਰ ਜਿੰਨੇ ਵੀ ਦਿੰਦੇ ਹਾਂ, ਖਾਸ ਕਰਕੇ ਆਪਣੇ ਮੁੰਜੀ ਦੇ ਏਰੀਏ ਦੇ ਵਿੱਚ ਜੀ ਜੀ, ਅਸੀਂ ਲੋਕਾਂ ਨੂੰ ਇਹ ਇੱਥੋਂ ਕਹਿ ਲਓ ਕਿ ਸਮਝਾ ਕੇ ਕੱਲੀ ਦਾ ਕਹਿੰਦਾ, ਤੁਸੀਂ ਸਲਿੱਪ ਵੀ ਲਗਾਈ ਮੈਂ ਦੇਖੀ ਅੱਗੇ ਤਾਂ ਇਹ ਸਵਾਲ ਕੀਤਾ। ਤੁਸੀਂ ਰੋਟਾਵੇਟਰ ਜਦੋਂ ਵੀ ਪਾਣੀ ਚਲਾਉਣਾ ਹੈ ਨਾ ਜੀ ਜੀ ਜੀ, ਹਰ 50 ਏਕੜ ਤੋਂ ਬਾਅਦ ਇਹਦਾ ਆਇਲ ਤਬਦੀਲ ਲਾਜ਼ਮੀ ਕਰੋ। ਸਹੀ। ਕਿਉਂਕਿ ਜਦੋਂ ਪਾਣੀ 'ਚ ਰੋਟਾਵੇਟਰ ਚੱਲਦਾ ਨਾ ਜੀ, ਉਹਦੇ ਵਿੱਚ ਜਦੋਂ ਤੁਸੀਂ ਉਹਦਾ ਆਇਲ ਤਬਦੀਲ ਕਰਦੇ ਹੋ, ਤੁਹਾਨੂੰ ਅੰਦਰੋਂ ਰੋਟਾਵੇਟਰ ਦਾ ਪਤਾ ਰਹਿੰਦਾ। ਸਹੀ। ਇਹ ਸਾਡੇ ਰੋਟਾਵੇਟਰ ਮੁਕੰਮਲ ਵਾਟਰਪਰੂਫ ਰੋਟਾਵੇਟਰ ਬਣਦੇ ਨੇ। ਠੀਕ ਹੈ ਜੀ। ਇਨਸ਼ਾਅੱਲਾ ਜਿਹੜਾ ਇਹਨਾਂ ਦੇ ਵਿੱਚ ਵਾਟਰਪਰੂਫ ਦੇ ਵਿੱਚ ਇਸਤੇਮਾਲ ਹੋਣ ਵਾਸਤੇ, ਜਿੰਨੇ ਪਾਰਟਸ ਦੇ ਅੰਦਰ ਪਾਣੀ ਦੇ ਵਿੱਚ ਇਸਤੇਮਾਲ ਹੋਣ ਵਾਸਤੇ ਇਸਤੇਮਾਲ ਕੀਤੇ ਗਏ ਨੇ ਨਾ ਜੀ ਜੀ ਜੀ, ਪਾਕਿਸਤਾਨ 'ਚ ਇਨਸ਼ਾਅੱਲਾ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਨਹੀਂ ਵੇਖੋਗੇ ਜਿਹੜੇ ਪਾਰਟਸ ਦੇ ਅੰਦਰ ਲੱਗੇ ਹੋਏ ਨੇ। ਸਹੀ ਹੋ ਗਿਆ। ਹੁਣ ਮੈਂ ਤੁਹਾਨੂੰ ਤਫਸੀਲਨ ਦੱਸਾਂ ਕਿ ਮੈਂ ਇਹਦੇ 'ਚ ਇਹ ਲਾਇਆ ਜਾਂ ਇਹ ਲਾਇਆ। ਇਹ ਤੇ ਚੀਜ਼ਾਂ ਜਦੋਂ ਚੱਲਦੀਆਂ ਨੇ ਚੀਜ਼ਾਂ ਫੀਲਡ 'ਤੇ ਜਾ ਕੇ ਆਪੇ ਹੀ ਸਾਹਮਣੇ ਆ ਜਾਂਦੀਆਂ। ਅਗਰ ਸੁੱਕੇ 'ਤੇ ਚਲਾਉਣਾ ਫਿਰ ਕਿੰਨੀ ਦੇਰ ਚਲਾਉਣਾ? ਸੁੱਕੇ ਚਲਾਉਣਾ ਹੋਵੇ ਤਾਂ ਫਿਰ ਤੁਸੀਂ ਵੇਖੋ, ਕੋਈ ਵੀ ਗੱਡੀ ਹੈ ਨਾ ਜੀ, ਮੈਂ ਮੁਖਤਲਫ ਲੋਕਾਂ ਦੀਆਂ ਵੀਡੀਓਜ਼ ਦੇਖਣਾ, ਕੋਈ ਕਹਿੰਦਾ ਮੇਰੇ ਰੋਟਾਵੇਟਰ ਦਾ ਤੇਲ ਤਬਦੀਲ ਹੀ ਨਾ ਕਰੋ। ਸਹੀ। ਕੋਈ ਵੀ ਗੱਡੀ ਹੈ ਜਿਹੜੀ ਆਇਲ ਤਬਦੀਲ ਕਰਨ ਤੋਂ ਬਗੈਰ ਨਹੀਂ ਚੱਲਦੀ, ਇਹ ਤਾਂ ਬਹੁਤ ਜ਼ਿਆਦਤੀ ਵਾਲੀ ਗੱਲ ਹੈ। ਆਇਲ ਤੁਹਾਨੂੰ ਲਾਜ਼ਮੀ ਰੋਟਾਵੇਟਰ ਦਾ ਤਬਦੀਲ ਕਰਨਾ ਚਾਹੀਦਾ ਹਰ ਸੀਜ਼ਨ, ਨਵਾਂ ਸੀਜ਼ਨ ਜਦੋਂ ਸਟਾਰਟ ਹੋਵੇ। ਸਾਡਾ ਮਸ਼ਵਰਾ ਇਹ ਹੀ ਹੈ ਕਿ ਰੋਟਾਵੇਟਰ ਦਾ ਸਾਰਾ ਆਇਲ ਚੇਂਜ ਕਰੋ, ਨਵਾਂ ਅੱਛੀ ਕੁਆਲਿਟੀ ਦਾ ਆਇਲ ਪਾਓ, ਤਾਂ ਕਿ ਤੁਹਾਡੀ ਗਰਾਰੀਆਂ ਦੀ, ਬੈਰਿੰਗਾਂ ਦੀ ਲਾਈਫ ਜ਼ਿਆਦਾ ਤੋਂ ਜ਼ਿਆਦਾ ਰਹੇਗੀ। ਸੁੱਕੇ ਤਾਂ ਯਾਨੀ 500 ਏਕੜ ਤੱਕ ਚਲਾ ਸਕਦੇ? 500 ਏਕੜ ਚਲਾ ਲਓ ਇੱਕ ਸੀਜ਼ਨ, ਤੁਸੀਂ ਜਿੰਨੀ ਕਰ ਸਕਦੇ ਹੋ ਕਰਾ ਲਓ, ਅਗਲੇ ਸੀਜ਼ਨ ਵਾਸਤੇ ਫਿਰ ਦੁਬਾਰਾ ਆਇਲ ਚੇਂਜ ਕਰ ਲਓ। ਠੀਕ ਹੋ ਗਿਆ ਸਰ। ਅੱਛਾ ਜੀ, ਆਪਣੇ ਕੋਲ ਸਾਰੇ ਸਾਈਜ਼ ਜਿਹੜੇ ਆ ਰੋਟਾਵੇਟਰ ਦੇ ਦਸਤਿਆਬ ਹੈ, ਔਰ ਇਸ ਤੋਂ ਇਲਾਵਾ ਆਪਣਾ ਚਾਪਰ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ ਕਿ ਚਾਪਰ ਜਿਹੜੀ ਹੈ ਉਹਦੇ 'ਚ ਕੋਈ 24 ਮਾਡਲ ਦੇ ਵਿੱਚ ਕੋਈ ਤਬਦੀਲੀ ਕਰੋਗੇ ਜਾਂ ਉਹੀ ਪੁਰਾਣਾ ਹੀ ਮਾਡਲ ਆਏਗਾ? ਅਸੀਂ ਬਲਾਲ ਸਾਹਿਬ ਜਿੰਨੀਆਂ ਵੀ ਚਾਪਰਾਂ ਬਣਾ ਰਹੇ ਹਾਂ, ਅੱਲਾ ਦੇ ਫਜ਼ਲ ਨਾਲ ਹਰ ਮਾਡਲ ਨੂੰ ਅਪਗ੍ਰੇਡ ਕਰਨੇ ਆ।
हर असी पिछले मॉडल के नालों अगले मॉडल से फर्क लाजमी पाने कि कोई भी बंदा मॉडल नू मिक्स ना करे ना असी खुद करने लोग मुख्तलिफ कंपनियां वाले मशीनां पुरानियां लैके नवीं दे देंदे ने ताकि असी इस तरह का कोई काम ना करिए जिहड़ा मॉडल होए उह नवां मॉडल ही लोगों नू दस्तयाब होए। ठीक हो गया। अच्छा जी प्राइस के बारे दस दिओ रूटावेटर की प्राइस इन्हां जिहड़े मॉडल आए ने प्राइस की रखोगे जी? बिलाल भाई इन्हां दी जिहड़ी प्राइस इन्हां दी रूटावेटर की असी वीडियो के इस वजह तो देंदे कि पाकिस्तान के हालात तुहाडे सामने ने सही जिहड़ी इन्हां दी इहदी मटीरियल दे रेटां दी वेरिएशन बहुत ज़्यादा है सही इस वजह तो असं तुम्हें वीडियो के उत्ते कोई रेट नहीं दे सकते ऑन कॉल रेट देंगे जोड़ा बंदा भी सानू कोई कॉल करेगा उन्होंने जो मौके पर रेट चलता पाया होगा वह मिल जाएगा क्योंकि अज तुम तो असी रेट दे दी एक तरह तो दो साल पहलों की एक वीडियो तो चढ़ी हुई है साढ़े रूटावेटर की या कोई चापर की वीडियो देख लेंदा ना कोई बंदा वो तो असी रेट दिता से वो दो साल पहलों वाली लोग सानू कहते हैं तुम तो यह रेट मंगते हूँ उन्होंने यह नहीं देखते कि वीडियो तो दो साल पहलों की चढ़ी हुई है। बिल्कुल जी। तो इस वजह तो असी हुण हालात के मुताबिक जो मौके का रेट होए उ जिहड़ा बंदा सानू कॉल करदा उहनू जो मौके ते रेट हुंदा उह दे देने आ। अच्छा रेट तुहाडा फिक्स हुंदा या हर बंदे नू देख के रेट दिंदे? रेट बिलाल साहब साडा बिल्कुल फुल एंड फाइनल हुंदा साडे रेट च कोई बारगेनिंग नहीं हुंदी। अलकासम इंजीनियरिंग ते ना कोई दूसरा काम है ना कोई दूसरी गल है ना कोई दूसरा तरीका किसी वास्ते हर बंदे वास्ते एक ही चीज़ है एक ही रेट है एक ही मियार है। अच्छा जी चापर वास्ते क्योंकि हुण ओवर काम हो गया अक्सर लोग सिफारिश कहिंदे कि सानू चापर लै दिओ ते ओ सिफारिश भी चल चुल जाएगी अगर कुछ चला लाल भाई चापर का जो टारगेट है ना जी वो असी कंप्लीट कर बैठे हैं 2024 वास्ते हुण माशाल्लाह ते कोशिश कर रहे हैं कि हो सकता कोई टारगेट थोड़ा बहुत इजाफा करके कोई थोड़ी बहुत बुकिंग का अगर कोई शेड्यूल आ गया तो इंशाल्लाह जरूर करांगे अल्लाह दे फज़ल नाल। ठीक हो गया सर बहुत शुक्रिया टाइम देने का जी अंजय साहब। दोस्तों वीडियो अच्छी लगे लाइक शेयर जरूर करो तो वीडियो के बारे अपनी राय जरूर दियो वीडियो देखने का शुक्रिया अल्लाह हाफिज़।